ਹੈਲੋ ਗਾਇਸ, ਜੇਕਰ ਤੁਸੀਂ ਸਾਡੇ ਚੈਨਲ ਦੇ ਫਸਟ ਟਾਈਮ ਆਏ ਤਾਂ ਸਾਡੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਕਿਉਂਕਿ ਅਜਿਹੀਆਂ ਵੀਡੀਓਜ਼ ਮੈਂ ਅਪਲੋਡ ਕਰਦੀ ਰਹਿੰਦੀ ਹਾਂ। ਇਸ ਵੀਡੀਓ ਵਿੱਚ ਮੈਂ ਡਿਸਕਸ ਕਰਨ ਜਾ ਰਹੀ ਹਾਂ ਰਾਈਟਿੰਗ ਟੈਸਟ 2 ਦੇ ਕਨੈਕਟਰਸ ਬਾਰੇ। ਇੰਟਰੋ ਕਨੈਕਟਰਸ Bp1 Bp2 ਐਂਡ ਆਲਸੋ ਕਨਕਲੂਜਨ ਦੇ ਲਈ। ਸੋ ਵਾਚ ਦਿਸ ਵੀਡੀਓ ਟਿਲ ਐਂਡ। ਸੋ ਲੈਟਸ ਸਟਾਰਟ। ਫਸਟ ਆਫ ਆਲ ਇੰਟਰੋ ਦੇ ਲਈ ਕਿਹੜੇ ਕਨੈਕਟਰਸ ਜਿਹੜੇ ਅਸੀਂ ਯੂਜ਼ ਕਰ ਸਕਦੇ ਇਨ ਪ੍ਰੈਜ਼ੈਂਟ ਸਿਨੈਰੀਓ, ਦਿਸ ਡੇਜ਼, ਨਾਊਅਡੇਜ਼, ਇਨ ਦਿਸ ਕੰਟੈਂਪਰਰੀ ਐਰਾ, in this modern era, in this modern epoch, due to stiff competition, due to advancement in technology. BB1 ਦੇ ਲਈ ਕਿਹੜੇ ਕਨੈਕਟਰਸ ਯੂਜ਼ ਕਰ ਸਕਦੇ to commence with, to begin with, to start with, to initiate with, to embark on, to embark upon on the one hand. BB2 ਦੇ ਲਈ ਜੇਕਰ ਅਸੀਂ ਸੇਮ ਸਾਈਡ ਜਾ ਰਹੇ ਹਾਂ ਫਿਰ correlating the above viewpoint, additionally, in addition, to add to it, further adding to it. opposite side ਜਾ ਰਹੇ ਹਾਂ ਜਿਵੇਂ ਇੱਥੇ ਐਗਰੀ ਆ ਅਤੇ ਡਿਸਐਗਰੀ ਆ, ਫਿਰ ਅਸੀਂ ਆਪੋਜ਼ਿਟ ਸਾਈਡ ਕਿਹੜੇ ਕਨੈਕਟਰਸ ਯੂਜ਼ ਕਰ ਸਕਦੇ ਹਾਂ ਔਨ ਦਾ ਅਦਰ ਹੈਂਡ, ਔਨ ਦਾ ਪੈਰਾਡੋਕਸੀਕਲ ਸਾਈਡ, ਔਨ ਦਾ ਡਾਊਨ ਸਾਈਡ, ਔਨ ਦਾ ਫਲਿਪ ਸਾਈਡ, ਔਨ ਦਾ ਕੰਟਰੈਰੀ। ਕਨਕਲੂਜਨ ਦੇ ਲਈ ਅਸੀਂ ਜਿਹੜੇ ਕਿਹੜੇ ਕਨੈਕਟਰਸ ਯੂਜ਼ ਕਰ ਸਕਦੇ ਹਾਂ ਟੂ ਕਨਕਲੂਡ, ਟੂ ਸਮ ਅਪ, ਟੂ ਸਮਰਾਈਜ਼ ਇਨ ਕਨਕਲੂਜਨ। ਜੇਕਰ ਤੇ ਓਪੀਨੀਅਨ ਵਾਲਾ ਓਪੀਨੀਅਨ ਬੇਸਡ ਐਸੇ ਆ ਫਿਰ ਅਸੀਂ ਇੰਦਰ ਲਾਈਨ ਲਿਖਾਂਗੇ ਟੂ ਸਮਰਾਈਜ਼ ਆਈ ਰੀਸਟੇਟ ਮਾਈ ਓਪੀਨੀਅਨ, ਅਤੇ ਜੇਕਰ ਅਸੀਂ ਨੋਨ ਓਪੀਨੀਅਨ ਵਾਲਾ ਟੂ ਸਮ ਅਪ ਇਟ ਕੈਨ ਬੀ ਰੀਸਟੇਟਡ ਦੈਟ, ਫਿਰ ਆਪਣੀ ਕੋ ਜੋ ਕਨਕਲੂਜਨ ਅਕੋਰਡਿੰਗ ਅਸੀਂ ਚੇਂਜ ਕਰ ਸਕਦੇ ਹਾਂ। ਸੋ ਨੈਕਸਟ ਮਤਲਬ ਕਿ ਜੇਕਰ ਓਪੀਨੀਅਨ ਵਾਲਾ ਹੈ ਵੈਸੇ ਫਿਰ ਆਹ ਵਾਲੀ ਲਾਈਨ ਯੂਜ਼ ਕਰਨੀ ਹੈ, ਜੇਕਰ ਨੋਨ ਓਪੀਨੀਅਨ ਆ ਫਿਰ ਆਹ ਵਾਲੀ ਲਾਈਨ ਯੂਜ਼ ਕਰਨੀ ਹੈ। ਠੀਕ ਹੈ, ਨੈਕਸਟ ਜੇਕਰ ਸੇਮ ਵੀ ਚੱਲ ਰਹੇ ਆ, ਠੀਕ ਹੈ, ਉਹਦੇ ਲਈ ਕਿਹੜੇ ਆਪਾਂ ਜਿਹੜੇ ਕਨੈਕਟਰਸ ਯੂਜ਼ ਕਰ ਸਕਦੇ ਹਾਂ। ਸਿਮਿਲਰਲੀ, ਲਾਈਕਵਾਈਜ਼, ਇਨ ਦਾ ਸੇਮ ਵੇ, ਮੋਰਓਵਰ, ਫਰਦਰਮੋਰ, ਅਪਾਰਟ ਫਰੋਮ ਦਿਸ, ਨੋਟ ਓਨਲੀ ਦਿਸ, ਬਿਸਾਈਡਸ ਦਿਸ। ਜੇਕਰ ਆਪੋਜ਼ਿਟ ਵੇ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਕਿਹੜੇ ਕਨੈਕਟਰਸ ਯੂਜ਼ ਕਰ ਸਕਦੇ ਹੋ ਐਵਰ, ਵਾਈਲ, ਵੇਅਰ ਐਸ, ਆਪੋਜ਼ਿਟ ਟੂ ਇਟ, ਅਨਲਾਈਕ, ਇਨ ਕੰਟਰਾਸਟ, ਕਨਵਰਸਲੀ, ਨੈਵਰਦਲੈਸ, ਆਪੋਜ਼ਿਟ ਸਾਈਡ ਜਿਹੜੇ ਆ ਉਹਦੇ ਲਈ ਆਪਾਂ ਜਿਹੜੇ ਕਨੈਕਟਰਸ ਯੂਜ਼ ਕਰ ਸਕਦੇ ਹੈਗੇ ਆ। ਸੋ ਐਗਜ਼ਾਮਪਲ ਦੇ ਲਈ ਆਪਾਂ ਵਰਤ ਸਕਦੇ ਹਾਂ ਫੋਰ ਐਗਜ਼ਾਮਪਲ, ਫੋਰ ਇੰਸਟੈਂਟ, ਟੂ ਐਗਜ਼ੈਂਪਲੀਫਾਈ, ਟੂ ਸਾਈਟ ਐਨ ਐਗਜ਼ਾਮਪਲ, ਟੂ ਇਲਸਟ੍ਰੇਟ, ਜਿਹੜੇ ਆਪਾਂ ਐਗਜ਼ਾਮਪਲ ਦੇ ਲਈ ਕਨੈਕਟਰਸ ਯੂਜ਼ ਕਰ ਸਕਦੇ ਹਾਂ। ਸੋ this is the video about all connectors of writing task 2. If you like this video then please click the like button. If you want to increase your vocabulary related to IELTS modules then please subscribe this channel because it gives you motivation to upload more and more videos. So thank you so much. Have a nice day.